ਲਓ ਜੀ, ਗੁਰੂ ਘਰ ਦੇ ਅੰਦਰ ਬਹੁਤ ਹੀ ਸੋਹਣੀ ਫਲਵਾੜੀ ਬਣੀ ਹੋਈ ਹੈ, ਸੋ ਪਾਰਕ ਬਣਿਆ ਹੈ, ਅਤੇ ਜਿਹੜੇ ਬੱਚੇ ਇੱਥੇ ਆਪਣੇ ਪੜ੍ਹਦੇ ਨੇ ਗੁਰਮਤਿ ਵਿਦਿਆਲੇ ਦੇ ਵਿੱਚ, ਉਹਨਾਂ ਦੇ ਦੇਖੋ ਅੰਦਰ। ਲਓ ਜੀ, ਰਿਸ਼ੀਕੇਸ਼ ਤੋਂ ਆਪਾਂ ਹੁਣ ਗੋਬਿੰਦ ਘਾਟ ਲਈ ਤਿਆਰੀ ਕਰ ਲਈ ਹੈ। ਤਕਰੀਬਨ ਆਪਣਾ ਅੱਜ ਦਾ 300 ਕਿਲੋਮੀਟਰ ਦਾ ਪਹਿਲਾ ਰਹੂਗਾ। ਗੋਬਿੰਦ ਘਾਟ ਸ਼ਾਮ ਤੱਕ ਪਹੁੰਚਾਂਗੇ, ਦੇਖ ਲਓ ਕਿੰਨਾ ਕੁ ਟਾਈਮ ਲੱਗਦਾ। ਇਹ ਆ ਜੀ ਆਪਣਾ ਟੈਂਪੋ ਡਰਾਈਵਰ, ਉੱਪਰ ਸਮਾਨ ਬੰਨਿਆ ਜਾ ਰਿਹਾ ਹੈ, ਇਹ ਸੰਗਤਾਂ ਆਪਣੀਆਂ ਪਿੱਛੇ ਬਹਿ ਗਈਆਂ। ਘੁਮਾਓਦਾਰ ਮੋੜ ਮੁੜ ਮੁੜ ਕੇ ਫਿਰ ਇੱਕ ਪਹਾੜ ਤੋਂ ਦੂਜੇ ਪਹਾੜ ਰਾਹੀਂ ਉਹ ਸਾਹਮਣੇ ਸੜਕ ਆ ਰਹੀ ਆ, ਉਹ 'ਤੇ ਜਾਣਾ ਆਪਾਂ ਨੇ। ਇਹ ਪਹਾੜਾਂ ਦਾ ਜਿਹੜਾ ਸਫ਼ਰ ਹੈ, ਪਹਾੜਾਂ ਦੇ ਨਾਲ ਨਾਲ ਘੁਮਾਓ, ਦਰਸ਼ਨ ਕਰੋ। ਜਿਹੜੀ ਸਾਫ਼ ਆ ਨਦੀ ਆ ਰਹੀ ਹੈ ਸੱਜੇ ਖੱਬੇ ਸਾਈਡ, ਉਹ ਹੈ ਭਾਗੀਰਥੀ, ਅਤੇ ਅਲਕਨੰਦਾ ਇੱਧਰੋਂ ਆ ਰਹੀ ਹੈ, ਅਤੇ ਇੱਥੇ ਦੋਨਾਂ ਦਾ ਸੰਗਮ ਹੋ ਕੇ ਅੱਗੇ ਬਣਦੀ ਹੈ ਗੰਗਾ। ਅਤੇ ਸਾਹਮਣੇ ਜੀ ਲੰਗਰ ਹਾਲ। ਇਸ ਟਾਈਮ ਖੜ੍ਹੇ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਵਿੱਚ, ਅਤੇ ਇੱਥੋਂ ਦੇ ਜਿਹੜੇ ਸਟੂਡੈਂਟ ਬੱਚੇ ਨੇ, ਜਿਹੜੇ ਬੱਚੇ ਵਿਦਿਆਲਿਆ ਦੇ ਵਿੱਚ ਪੜ੍ਹਦੇ ਨੇ, ਦੇਖੋ ਵਾਹਿਗੁਰੂ ਦਾ ਜਾਪ ਕਰਦੇ ਹੋਏ ਪਹਿਲਾਂ ਦਰਬਾਰ ਸਾਹਿਬ 'ਚ ਹਾਜ਼ਰੀ ਭਰਨਗੇ, ਉਸ ਤੋਂ ਬਾਅਦ ਲੰਗਰ ਪਾਣੀ ਛਕਾਉਣਗੇ ਜੀ ਇਹਨਾਂ ਨੂੰ। ਦੇਖੋ ਬੱਚੇ ਕਿੰਨੇ ਸੋਹਣੇ ਲੱਗਦੇ ਨੇ ਜੀ, ਬਹੁਤ ਵੱਡੀ ਸੇਵਾ। ਇੱਧਰ ਦੇਖੋ ਕਿੰਨੇ ਹੀ ਬੱਚੇ ਨੇ ਜਿਹੜੇ ਸਟੂਡੈਂਟ ਗੁਰਮਤਿ ਵਿੱਦਿਆ ਪ੍ਰਾਪਤ ਕਰ ਰਹੇ ਨੇ ਇੱਥੋਂ। ਅਤੇ ਕੁਛ ਨਜ਼ਾਰਾ ਇੱਥੋਂ ਦਾ ਬਹੁਤ ਸੋਹਣਾ ਜੀ। ਕੱਲ੍ਹ 3 ਦਿਨ ਮੀਂਹ ਹੋ ਗਏ ਕਹਿੰਦੇ, ਪੈਂਦੇ ਨੇ ਬਾਰਿਸ਼, ਅਤੇ ਇੱਥੇ ਅੱਜ ਥੋੜ੍ਹਾ ਜਿਹਾ ਠੱਲੀ ਹੈ। ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਆਪਾਂ ਨੂੰ ਹੇਮਕੁੰਡ ਸਾਹਿਬ ਦੀ ਯਾਤਰਾ ਕੱਲ੍ਹ ਆਰੰਭ ਕਰੀ ਸੀ, ਨਾਭੇ ਤੋਂ ਰੇਲ ਰਾਹੀਂ ਪਹੁੰਚੇ ਸ਼ਾਮ ਨੂੰ 4 ਵਜੇ ਸ਼੍ਰੀ ਰਿਸ਼ੀਕੇਸ਼ ਸਾਹਿਬ, ਅਤੇ ਪਹੁੰਚੇ ਇੱਥੇ ਕਮਰਾ ਲਿਆ ਬਾਈ ਨਵਨੀਤ, ਅਵਨੀਤ ਇਹ ਨਾਲ ਆਏ ਜੀ, ਹਾਂ ਅਵਨੀਤ ਜੀ, ਅਤੇ ਇਹਨਾਂ ਨੇ ਕਮਰਾ ਲੈ ਰੱਖਿਆ ਸੀਗਾ। ਇਹਨਾਂ ਨਾਲ ਸਾਡੀ ਜਾਣ ਪਛਾਣ, ਅੱਜ ਤੁੰਗ ਸਾਹਿਬ ਵੀ ਆ ਰਹੇ ਨੇ, ਨਿਰਮਲ ਸਿੰਘ ਤੁੰਗ ਯੂਟਿਊਬਰ, ਰਾਤ ਦੇ ਚੱਲੇ ਹੋਏ ਨੇ ਪਠਾਨਕੋਟ ਤੋਂ, ਅਤੇ 8:30 ਵਜੇ ਟ੍ਰੇਨ ਆਉਣੀ ਹੈ। ਅਤੇ ਅਪਡੇਟ ਇਹ ਹੈ ਕਿ ਟੈਕਸੀ ਅਸੀਂ ਨੇ ਕੱਲ੍ਹ ਹੀ ਬੁੱਕ ਕਰਾ ਤੀ ਟੈਂਪੂ ਟਰੈਵਲ, ਅਤੇ 8:30 ਵਜੇ ਉਹਨਾਂ ਨੇ ਆ ਜਾਣਾ। ਅਸੀਂ ਨੇ ਜਦੀ ਇੱਥੋਂ ਤੁਰ ਪੈਣਾ ਅੱਗੇ ਵੱਲ ਵੱਧਦੇ ਹਾਂ, ਅਤੇ ਬਣੇ ਰਹੋ ਆਪਣੇ ਯੂਟਿਊਬ ਚੈਨਲ ਨਾਲ ਗਿੱਲ BS 13 ਨਾਲ, ਅੱਗੇ ਅੱਗੇ ਦੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਸੋ ਚੱਲਦੇ ਹਾਂ ਜੀ, ਪਹਿਲਾਂ ਲੰਗਰ ਪਾਣੀ ਛਕਦੇ ਹਾਂ ਜੀ। ਹੁਣ ਜਾ ਰਹੇ ਹਾਂ ਜੀ ਆਪਾਂ ਲੰਗਰ ਹਾਲ 'ਚ ਚਾਹ ਪਾਣੀ, ਮੈਂ ਤਾਂ ਚਾਹ 15 ਮਹੀਨੇ ਹੀ ਹੋ ਗਏ ਜੀ ਤਕਰੀਬਨ ਚਾਹ ਕਾਫੀ ਬੰਦ ਕਰੇ ਨੂੰ। ਅਤੇ ਲੰਗਰ ਹਾਲ ਦੇ ਬਾਹਰਲੇ ਪਾਸੇ ਤੁਸੀਂ ਦੇਖੋ ਕਿੰਨਾ ਸੋਹਣਾ ਪਾਰਕ ਬਣਿਆ ਹੋਇਆ। ਲਓ ਜੀ, ਗੁਰੂ ਘਰ ਦੇ ਅੰਦਰ ਬਹੁਤ ਹੀ ਸੋਹਣੀ ਫਲਵਾੜੀ ਬਣੀ ਹੋਈ ਹੈ, ਸੋ ਪਾਰਕ ਬਣਿਆ ਹੈ, ਅਤੇ ਜਿਹੜੇ ਬੱਚੇ ਇੱਥੇ ਆਪਣੇ ਪੜ੍ਹਦੇ ਨੇ ਗੁਰਮਤਿ ਵਿਦਿਆਲੇ ਦੇ ਵਿੱਚ, ਉਹਨਾਂ ਦੇ ਦੇਖੋ ਅੰਦਰ ਪ੍ਰਸ਼ਾਦਾ ਪਾਣੀ ਛੱਕ ਰਹੇ, ਵਾਹਿਗੁਰੂ ਦਾ ਜਾਪ ਹੋ ਰਿਹਾ। ਅਤੇ ਸਾਹਮਣੇ ਜੀ ਲੰਗਰ ਹਾਲ। ਲਓ ਜੀ, ਦੇਖੋ ਲੰਗਰ ਹਾਲ ਦੀ ਬਹੁਤ ਸਫਾਈ ਹੈ ਇੱਥੇ। ਇਹ ਹੈ ਜੀ ਗੁਰੂ ਕਾ ਲੰਗਰ, ਦੇਖੋ ਸਾਰੇ ਬੱਚੇ ਜਿਹੜੇ ਨੇ ਇੱਥੇ ਪ੍ਰਸ਼ਾਦਾ ਛੱਕ ਰਹੇ ਨੇ ਸਾਰੀ ਸੰਗਤ ਨਾਲ। ਇਸ ਟਾਈਮ ਆਪਾਂ ਆ ਗਏ ਜੀ ਆਪਣੇ ਰੂਮ ਦੇ ਵਿੱਚ, ਅਤੇ ਲੰਗਰ ਪਾਣੀ ਛਕਿਆ ਏ, ਬਾਹਰੋਂ ਜਾ ਕੇ ਦੁੱਧ ਪੀਏ, ਚਾਹ ਬੰਦ ਕਰੀ ਹੋਈ ਹੈ। ਅਤੇ ਅਵਨੀਤ ਤੋਂ ਆਪਾਂ ਦਿੱਲੀ ਵਾਲੇ ਮਿੱਤਰ ਤੋਂ ਮੰਗਾਏ ਸੀਗੇ ਮਾਈਕ, ਵਾਇਰਲੈਸ ਮੈਕ ਡਿਜੀਟੈਕ ਦੇ, ਤੋ ਅਵਨੀਤ ਬਹੁਤ ਬਹੁਤ ਸ਼ੁਕਰੀਆ। ਅਤੇ ਇਹ ਨੇ ਜੀ ਮੈਕ, ਲੋ ਓਪਨਿੰਗ ਕਰੋ ਜੀ ਇਹਦੀ, ਦਿਖਾਉਂਦੇ ਹਾਂ।
ਆ ਦੇਖੋ ਛੋਟਾ ਜਿਹਾ ਕੇਸ ਹੈ ਇਹਦਾ ਬਣਿਆ। ਹਾਂ ਤੇ ਦਿੱਲੀ ਤੋਂ ਆਪਾਂ ਨੂੰ ਆਨਲਾਈਨ ਨਾਲੋਂ ਵੀ ਸਸਤੇ ਪੈ ਗਏ। ਕਿੰਨੇ ਦੇ ਬਣ ਗਏ ਦੱਸੋ? 3850 ਰੁਪਏ ਦੇ। ਚਾਰਜਿੰਗ ਆਹ ਦੇਖੋ ਜੀ, ਹੁਣ ਦੀਆਂ ਜਿਹੜੀਆਂ ਵੀਡੀਓ ਹੋਣਗੀਆਂ ਆਪਾਂ ਇਹਦੇ ਨਾਲ ਬਣਾਵਾਂਗੇ ਤੇ ਆਵਾਜ਼ ਦੀ ਕੁਆਲਿਟੀ ਦੱਸਿਓ, ਨੋਇਜ਼ ਕੈਂਸਲਿੰਗ ਵਗੈਰਾ ਸਾਰਾ ਕੁਛ ਹੈਗਾ ਇਹਦੇ 'ਚ। ਲਓ ਜੀ, ਨਿਰਮਲ ਸਿੰਘ ਆ ਗਿਆ। ਕੱਲ ਦਾ ਖੂਨ ਸਕਾ ਰੱਖਿਆ ਤੈਨੇ। ਲਓ ਜੀ, ਰਿਸ਼ੀਕੇਸ਼ ਤੋਂ ਆਪਾਂ ਹੁਣ ਗੋਬਿੰਦ ਘਾਟ ਲਈ ਤਿਆਰੀ ਕਰ ਲਈ ਹੈ। ਤਕਰੀਬਨ ਆਪਣਾ ਅੱਜ ਦਾ 300 ਕਿਲੋਮੀਟਰ ਦਾ ਪਹਿਲਾ ਰਹੂਗਾ। ਗੋਬਿੰਦ ਘਾਟ ਸ਼ਾਮ ਤੱਕ ਪਹੁੰਚਾਂਗੇ। ਦੇਖ ਲਓ ਕਿੰਨਾ ਕੁ ਟਾਈਮ ਲੱਗਦਾ। ਇਹ ਆ ਵੀ ਆਪਣਾ ਟੈਂਪੋ ਡਰਾਈਵਰ, ਉੱਪਰ ਸਮਾਨ ਬੰਨਿਆ ਜਾ ਰਿਹਾ ਹੈ। ਇਹ ਸੜਕਾਂ ਆਪਣੀਆਂ ਪਿੱਛੇ ਬਹਿ ਗਈਆਂ ਕੁਝ ਹਨ। ਵਸ ਰਿਹਾ ਸਮਾਨ। ਤੁੰਗ ਸਾਹਿਬ ਬਹਿ ਗਏ, ਬਹਿ ਗਏ ਭਾਈ ਜੀ। ਚਲੋ ਸੰਗਤਾਂ ਦਾ ਸਾਥ ਰਹੂ ਆਪਣਾ। ਗੱਡੀ ਸਾਡੀ ਚੱਲਦੀਆਂ ਨਾ, ਜਿਹੜਾ ਆਪਣਾ ਗੋਬਿੰਦ ਘਾਟ ਬਦਰੀਨਾਥ ਨੂੰ ਰੋਡ ਜਾਂਦਾ ਤੇ ਚੱਲਦੀ ਹੈ ਜੀ ਗੱਡੀ। ਤੇ ਹੁਣ ਦੇਖਦੇ ਹਾਂ ਵੀ ਕਿੰਨੇ ਵਜੇ ਪਹੁੰਚਦੇ। ਵੈਸੇ 6 ਵਜੇ ਕਹਿੰਦੇ ਨੇ ਪਹੁੰਚ ਜੂਗੀ ਗੱਡੀ। ਤੇ ਹੁਣ ਇਹ ਵੀ ਰਸਤਾ ਵੀ ਠੀਕ ਹੈ, ਕਿਉਂਕਿ ਯਾਤਰਾ ਹੁਣ ਘੱਟ ਹੋਈ ਹੈ। ਜੂਨ ਜੁਲਾਈ ਦੇ ਵਿੱਚ ਜਿਹੜੀ ਸੰਗਤ ਹੈ ਬਹੁਤ ਜ਼ਿਆਦਾ ਆ, ਤੁਹਾਨੂੰ ਰਸ਼ ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਪੈਂਦਾ ਬਾਜ਼ਾਰ 'ਚ, ਪਰ ਇੱਦੂ ਵੀ ਜ਼ਿਆਦਾ ਹੁੰਦਾ ਜਦੋਂ ਜੂਨ ਜੁਲਾਈ ਦੇ ਵਿੱਚ, ਕਿਉਂਕਿ ਹਿੰਦੂ ਵੀਰ ਵੀ ਇੱਧਰ ਨੂੰ ਯਾਤਰਾ 'ਤੇ ਆਉਂਦੇ ਨੇ ਅਤੇ ਆਪਣੇ ਸਿੱਖ ਵੀਰ ਵੀ। ਇਹੀ ਰੋਡ ਆ ਕੇਦਾਰਨਾਥ ਨੂੰ ਵੀ ਜਾਂਦਾ, ਬਦਰੀਨਾਥ ਨੂੰ ਵੀ, ਅਤੇ ਅੱਗੇ ਆਪਣਾ ਹੇਮਕੁੰਡ ਸਾਹਿਬ ਨੂੰ ਵੀ ਤੱਕ ਸੰਗਤਾਂ ਜਿਹੜੀਆਂ ਜਾਂਦੀਆਂ ਨੇ। ਰਿਸ਼ੀਕੇਸ਼ ਤੋਂ ਆਪਾਂ ਨਿਕਲ ਕੇ ਜਿਵੇਂ 15-20 ਮਿੰਟ ਹੋ ਗਏ, ਆਪਣਾ ਜਿਹੜਾ ਪਿੰਡ ਆ ਹੁਣ 260 ਕਿਲੋਮੀਟਰ ਦਾ ਰਹਿ ਗਿਆ ਜੀ। ਅਤੇ ਆਹ ਨਾਲ ਨਾਲ ਰਾਫਟਿੰਗ ਕਰਾਉਂਦੇ ਨੇ ਇੱਧਰ, ਬੈਚ ਸਵੀਮਿੰਗ ਸਾਰਾ ਕੁਛ ਇੱਥੇ ਜਿਹੜੀ ਐਕਟੀਵਿਟੀਆਂ ਨੇ ਨਾਲ ਨਾਲ। ਤੁਸੀਂ ਹਰੀ ਫਿਰ ਗੰਗਾ ਦੇ ਕਿਨਾਰੇ ਕਿਨਾਰੇ ਚੱਲ ਰਹੇ ਆਪਾਂ, ਅਤੇ ਆਪਣੇ ਜਿਹੜੇ ਮੁੰਗੀ ਕਰਾਈ ਜਾਂਦੇ ਥੱਲੇ ਛਾਲ ਮਾਰਦੇ ਰੱਸਾ ਬੰਨ ਕੇ।
ਨੈਣ ਫਿਰ ਗੰਗਾ ਵਰਦੀ ਹੈ, ਉਹ ਆਪਾਂ ਨੂੰ ਦੇਵ ਪ੍ਰਾਗ 'ਚ ਪੈਂਦੀ ਹੈ ਸੰਗਮ ਜਿਹੜਾ ਹੈ। ਦੇਖੋ ਸਾਰਾ ਏਰੀਆ ਲਾਈਨ ਸਲਾਈਨ ਆ ਏਰੀਆ ਜੀ, ਆਹ ਦੇਖੋ ਕਿਵੇਂ ਪੱਥਰ ਆ, ਇਹ ਥੋੜ੍ਹੇ ਦਿਨ ਪਹਿਲਾਂ ਹੀ ਹੋਈ ਹੈ ਇੱਥੋਂ, ਚੱਲ ਰਾਹ ਚਾਲੂ ਕੀਤਾ ਗਿਆ, ਸਾਫ ਕੀਤਾ ਗਿਆ, ਸਾਰੀ ਸੜਕ ਟੁੱਟੀ ਪਈ ਹੈ ਉੱਥੋਂ, ਕਿੰਨੇ ਉੱਪਰ ਤੱਕ ਲਾਈਨ ਸਲਾਈਨ ਹੋ ਗਈ ਹੈ। ਫਤਿਹਗੜ੍ਹ ਸਾਹਿਬ ਤੇ ਬੀਬੀਆਂ ਨੇ ਆਪਣੇ ਨਾਲ ਕਹਿੰਦੇ ਵੀ ਆ ਇੱਥੇ ਰਾਜਪੁਰ ਇਹਨਾਂ ਦਾ। ਅੱਛਾ ਬਾਬਾ ਮੋਨੀ ਜੀ ਤਾਂ ਲੱਗਿਆ ਹੈ ਉਹ ਮੋਹਾਲੀ ਵਾਲੇ ਸੰਤਾਂ ਦਾ। ਯਾਰ ਦੇਖੋ ਆਹ ਇੱਥੇ ਰਿਵਰ ਤੁੰਗ ਸਾਹਿਬ ਇੱਥੇ ਚੱਲ ਰਹੀ ਹੈ, ਪਹਿਲਾਂ ਸੁੱਕੀ ਹੁੰਦੀ ਹੈ, ਇੰਨੀ ਵਧੀਆ ਲੱਗ ਰਹੀ ਹੈ ਜੀ। ਇੱਥੇ ਲੰਗਰ ਤਕਰੀਬਨ 35-40 ਕਿਲੋਮੀਟਰ ਆਪਾਂ ਰਿਸ਼ੀਕੇਸ਼ ਤੋਂ ਆ ਗਏ ਹਾਂ ਅਤੇ ਲੰਗਰ ਲੱਗਿਆ ਹੈ ਰਾਜਪੁਰਾ ਹਲਕਾ ਪਟਿਆਲਾ ਵਾਲਿਆਂ ਨੂੰ, ਅਤੇ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਜੀ ਜਿਹੜੇ ਮੋਹਾਲੀ ਵਾਲੇ ਸੰਤਾਂ ਨੇ ਉਹਨਾਂ ਦੇ ਨਾਂ 'ਤੇ ਚੱਲ ਰਿਹਾ ਲੰਗਰ ਇਹ। ਇਹ ਦੇਖੋ ਦੁਕਾਨਾਂ ਲਈਆਂ ਹੋਈਆਂ ਨੇ ਇਹਨਾਂ ਨੇ ਰੈਂਟ 'ਤੇ, ਅਤੇ ਆਏ ਸਾਲ ਇੱਥੇ ਲੰਗਰ ਲੱਗਦਾ, ਅਤੇ ਉੱਪਰ ਦਰਬਾਰ ਸਾਹਿਬ ਲਓ ਜੀ ਲੰਗਰ ਛਕਣ ਲੱਗਿਆ ਹੁਣ ਅਸੀਂ ਸਾਰੀ ਸੰਗਤ ਦੇ ਨਾਲ, ਅਤੇ 12 ਤੋਂ ਉੱਪਰ ਹੋ ਗਿਆ ਟਾਈਮ, ਅਤੇ ਇੱਧਰ ਬਰਤਾਨੇ ਲੱਗ ਰਹੇ। ਲਓ ਜੀ ਆਪਾਂ ਇੱਥੋਂ ਲੰਗਰ ਛਕ ਲਿਆ, ਤਕਰੀਬਨ 14 ਸਾਲ ਹੋ ਗਏ ਜੀ ਇੱਥੇ ਲੰਗਰ ਨੂੰ, ਅਤੇ ਪਹਿਲਾਂ ਇੱਥੇ ਛੋਟਾ ਜਿਹਾ ਹੋਟਲ ਸੀ ਬਾਬਾ ਜੀ ਨੇ ਦੱਸਿਆ, ਹੁਣ ਤਾਂ ਇਹਨਾਂ ਨੇ ਪੂਰੀਆਂ ਦੁਕਾਨਾਂ ਸਾਰੀਆਂ ਖਰੀਦ ਲਈਆਂ, ਅਤੇ ਉੱਪਰ ਦਰਬਾਰ ਸਾਹਿਬ ਬਣ ਰਿਹਾ, ਗੁੰਮਟ ਬਣਿਆ ਹੋਇਆ, ਅਤੇ ਬਹੁਤ ਸੋਹਣਾ ਇੱਥੇ ਲੰਗਰ ਪਾਣੀ ਸੇਵਾ ਕਰਦੇ ਨੇ ਯਾਤਰੂਆਂ ਦੀ। ਸੋ ਇੱਧਰ ਖੜੀ ਹੈ ਜੀ ਆਪਣੀ ਗੱਡੀ, ਅਤੇ ਚੱਲਦੇ ਹੁਣ ਹਾਲੇ ਸੰਗਤ ਹੋਰ ਆਪਣੀ 2-4 ਬੰਦੇ ਛੱਕ ਰਹੇ ਨੇ ਪ੍ਰਸ਼ਾਦਾ, ਅਤੇ ਬਾਬਾ ਜੀ ਦਾ ਲੰਗਰ ਹੈ ਸ੍ਰੀ ਮਾਨ ਸੰਤ ਬਾਬਾ ਨਾਰਾਇਣ ਸਿੰਘ ਜੀ ਮੋਨੀ ਜੀ। ਇੱਧਰੋਂ ਆਪਾਂ ਲੰਗਰ ਛਕਿਆ ਜੀ, ਅਤੇ ਇੱਧਰ ਨਾਲ ਹੀ ਤੁਹਾਨੂੰ ਪਹਿਲਾਂ ਨਦੀ ਵੀ ਦਿਖਾਈ ਹੈ, ਅਤੇ ਝਰਨਾ ਬਹੁਤ ਖੂਬਸੂਰਤ ਹੈ ਇੱਥੇ, ਹੁਣ ਦੁਹਾਰਾ ਝਰਨਾ ਚੱਲ ਰਿਹਾ, ਨਦੀ ਵਹਿ ਰਹੀ ਇੱਕ ਝਰਨੀ ਦੀ ਤਰ੍ਹਾਂ, ਅਤੇ ਲੋਕ ਇੱਥੇ ਨਹਾ ਰਹੇ ਨੇ ਸਾਰਾ ਕੁਛ। ਆ ਗਈ ਜੀ ਸੰਗਤ ਸਾਰੀ, ਚਲੋ ਬੈਠੋ ਬੈਠੋ ਬੈਠੋ, ਅਤੇ ਬੀਬੀਆਂ ਨੇ ਵਾਕਈ ਸਾਨੂੰ ਪਕੌੜੇ ਖਵਾ ਦਿੱਤੇ ਨੇ। ਚਲੋ ਜੀ ਚਲੋ ਡਰਾਈਵਰ ਸਾਹਿਬ ਪਾਓ ਗੇਰ, ਬੰਦ ਨਹੀਂ ਕਰੀ ਐਕਤੀ ਵੇਖ ਲਾ ਗੱਡੀ ਨੇ ਇਹਨੂੰ ਪਤਾ ਕੰਮ। ਚਲੋ ਜੀ ਚੱਲ ਪਿਆ ਹੁਣ ਆਪਾਂ, ਹੁਣ ਅਗਲਾ ਪੜਾਓ ਆਪਣਾ ਗੁਰਦੁਆਰਾ ਦਮਦਮਾ ਸਾਹਿਬ, ਉੱਥੇ ਰੁਕਾਂਗੇ ਵਿਚਾਲੇ, ਫਿਰ ਉਸ ਤੋਂ ਬਾਅਦ ਅੱਗੇ ਚਲੇ ਜਾਵਾਂਗੇ, ਵਿਚਾਲੇ ਪਾ ਦਾਂਗੇ, 12-6 ਵਜੇ ਤਕਰੀਬਨ ਪਹੁੰਚਣ ਦਾ ਟਾਈਮ ਹੈ ਸਾਡਾ।
ਹੁਣ ਆਪਾਂ ਆ ਗਿਆ ਜੀ, ਪਹੁੰਚ ਗਿਆ ਦੇਵਪਰਾਗ। ਦੇਵਪਰਾਗ ਦੇ ਵਿੱਚ ਜਿੱਥੇ ਅਲਕਨੱਦਾ ਅਤੇ ਭਾਗੀਰਥੀ ਦੋਨੇ ਨਦੀਆਂ ਦਾ ਸੰਗਮ ਹੋ ਕੇ ਅੱਗੇ ਗੰਗਾ ਬਣਦੀ ਹੈ, ਉਹ ਸੰਗਮ ਤੁਹਾਨੂੰ ਦਿਖਾ ਰਹੇ ਹਾਂ। ਇਸ ਟਾਈਮ ਖੜ੍ਹੇ ਹਾਂ ਆਪਾਂ ਦੇਵਪਰਾਗ 'ਤੇ, ਅਤੇ ਗੱਡੀਆਂ ਦਾ ਮਾਹੌਲ ਹੁੰਦਾ ਜਿਹੜਾ ਦੇਖ ਕੇ ਲੰਘ ਰਹੇ ਹਾਂ। ਲਓ ਜੀ ਦਰਸ਼ਨ ਕਰੋ, ਜਿਹੜੀ ਸਾਫ਼ ਹੈ ਨਦੀ ਆ ਰਹੀ ਹੈ ਸੱਜੇ ਖੱਬੇ ਸਾਈਡ, ਉਹ ਹੈ ਭਾਗੀਰਥੀ ਅਤੇ ਅਲਕਨੰਦਾ ਇੱਧਰੋਂ ਆ ਰਹੀ ਹੈ, ਅਤੇ ਇੱਥੇ ਦੋਨਾਂ ਦਾ ਸੰਗਮ ਹੋ ਕੇ ਅੱਗੇ ਬਣਦੀ ਹੈ ਗੰਗਾ। ਜਿਹੜੀ ਅਲਕਨੰਦਾ ਨਦੀ ਹੈ ਇਹ ਆਪਣਾ ਬਦਰੀਨਾਥ ਜਿਹੜਾ ਹੈ ਉਸੇ ਇਸੇ ਦੇ ਕੰਢੇ 'ਤੇ ਬਦਰੀਨਾਥ ਜਿਹੜਾ ਮੰਦਿਰ ਹੈ ਉਹ ਵਸਿਆ ਹੋਇਆ ਸਾਰਾ, ਅਤੇ ਭਾਗੀਰਥੀ ਗਊਮੁਖ ਗੰਗੋਤਰੀ ਤੋਂ ਨਿਕਲ ਕੇ ਆਉਂਦੀ ਹੈ, ਜਿਵੇਂ ਕਿ ਜਿਵੇਂ ਗੰਗੋਤਰੀ ਟੇਰੀ ਕਨੀ ਦੀ ਹੋ ਕੇ ਸਾਰੇ ਸ਼ਹਿਰ ਹੋ ਕੇ ਫਿਰ ਇਹ ਇੱਥੇ ਹੁੰਦੀ ਹੈ। ਅਤੇ ਦੇਖੋ ਪੂਰਾ ਇੱਥੋਂ ਦਾ ਏਰੀਆ ਵਿਊ ਦਿਖਾ ਰਿਹਾ ਤੁਹਾਨੂੰ। ਸੋ ਇੱਧਰ ਸੰਗਤਾਂ ਖੜੀਆਂ ਨੇ, ਅਤੇ ਭਾਈ ਸਾਹਿਬ ਕੋਟੇ ਤੋਂ ਨੇ ਅਤੇ ਮਾਤਾ ਫਤਿਹਗੜ੍ਹ ਸਾਹਿਬ ਤੋਂ ਹੈ, ਜਿਹੜੀਆਂ ਆਪਣੇ ਨਾਲ ਸੰਗਤਾਂ ਚੱਲੀਆਂ ਨੇ। ਅਤੇ ਇਹ ਜੀ ਸੰਗਮ ਭਾਗੀਰਥੀ ਅਤੇ ਅਲਕਨੰਦਾ ਨਦੀ ਦਾ, ਉਹ ਗੱਡੀ ਖੜੀ ਆਪਣੀ ਅਤੇ ਚੱਲਦੇ ਹਾਂ। ਅਤੇ ਇਹ ਤਾਂ ਉਹ ਸਾਹਮਣੇ ਉਹ ਦੇਖੋ ਉਹ ਪੌੜੀਆਂ ਆ ਰਹੀਆਂ ਨੇ ਥੱਲੋਂ, ਸੀੜੀਆਂ ਕਾਫੀ, ਇੱਥੇ ਉੱਤਰ ਕੇ ਇਸ਼ਨਾਨ ਕਰ ਰਹੇ ਨੇ। ਅਤੇ ਥੱਲੇ ਓਮਕਾਰਾਂ ਦਾ ਪਬਲਿਕ ਸਕੂਲ ਬਣਿਆ ਹੋਇਆ, ਅਤੇ ਇੱਥੇ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ ਹੈ ਜੀ ਸਾਹਮਣੇ, ਉਹ ਵੇਖੋ ਸਾਹਮਣੇ ਜਿਹੜੀ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ ਬਣੀ ਹੋਈ ਹੈ ਇਹਦੇ ਸੰਗਮ ਦੇ ਤੱਟ 'ਤੇ। ਅਤੇ ਇਹ ਜੀ ਸ਼ਹਿਰ ਦਾ ਵਿਊ ਇੱਥੋਂ, ਅਤੇ ਚੱਲਦੇ ਹਾਂ। ਚਲੋ ਜੀ ਚਲੋ, ਸ਼੍ਰੀਨਗਰ 11 ਵਜੇ ਚੱਲੇ ਸੀਗੇ, ਤਕਰੀਬਨ ਦੁਪਹਿਰ ਦੇ 3 ਵੱਜ ਗਏ। ਅਤੇ ਸ਼੍ਰੀਨਗਰ ਸ਼ਹਿਰ ਆ ਜਿਹੜਾ ਜਿਹੜਾ ਗੜਵਾਲ ਦਾ ਇਹ ਸ਼ਹਿਰ ਹੈ ਜੀ, ਇਹਦਾ ਐਲੀਵੇਸ਼ਨ ਜਿਹੜਾ ਉਚਾਈ ਹੈ ਸਮੁੰਦਰ ਤਲ ਤੋਂ 560 ਮੀਟਰ ਦੀ ਜਿਹੜੀ ਉਚਾਈ ਹੈ ਸਾਰਾ ਜੀ, ਸਾਰਾ ਫੀਵਰ ਬਣਿਆ ਹੋਇਆ ਇੱਧਰ। ਜਿਹੜੀ ਅਲਕਨੰਦਾ ਆਪਣੇ ਨਾਲ ਨਾਲ ਆ ਰਹੀ ਹੈ ਅਤੇ ਉਹਦੇ ਕਿਨਾਰੇ ਕਿਨਾਰੇ ਚੱਲੀ ਜਾਂਦੇ ਆਪਾਂ, ਸਾਰਾ ਅਲਕਨੰਦਾ ਦੇ ਕਿਨਾਰੇ ਇਹ ਵਸਿਆ ਹੈ ਸ਼ਹਿਰ। ਸਾਰਾ ਹੀ ਰੋਡ 'ਤੇ ਮਾਰਕੀਟ ਹੈ ਸ਼੍ਰੀਨਗਰ ਸ਼ਹਿਰ, ਇਹ
ਇੱਧਰ ਹੈ ਜਿਹੜਾ ਇਹ ਰਸਤਾ ਸਾਹਮਣੇ ਤੁਸੀਂ ਦਰਖਤ ਦੇਖ ਰਹੇ ਹੋ, ਇੱਥੋਂ ਅੰਦਰ ਨੂੰ ਹੀ ਗੁਰਦੁਆਰਾ ਸਾਹਿਬ ਨੂੰ ਰਸਤਾ ਜਾਂਦਾ ਹੈ। ਜਿਹੜਾ ਕੋਈ ਕਈ ਵਾਰੀ ਟਾਈਮ ਹੁੰਦਾ ਆਪਾਂ ਰਿਸ਼ੀ ਫੀਸ ਨਹੀਂ ਹੁੰਦੀ ਤਾਂ ਆਹ ਜਿਹੜਾ ਰਾਹ ਹੈ ਇਹ ਗੁਰਦੁਆਰਾ ਸਾਹਿਬ ਨੂੰ ਚਲਾਇਆ ਜਾਂਦਾ ਜੀ। ਦੇਖੋ ਇੱਥੇ ਇਹ ਸਾਰਾ ਬਾਜ਼ਾਰ ਹੈ ਜੀ। ਸਾਹਮਣੇ ਜਿਹੜੀ ਅਲਕਨੰਦਾ ਦੇ ਵਿਚਕਾਰ ਬਣਿਆ ਹੋਇਆ ਮੰਦਰ ਹੈ, ਧਾਰੀ ਦੇਵੀ ਦਾ ਮੰਦਰ ਬਣਿਆ ਹੋਇਆ ਜੀ। ਪਿਛਲੇ ਸਾਲ ਆਪਾਂ ਜਦੋਂ ਬਲੌਗਿੰਗ ਕੀਤੀ ਸੀ ਇਹ ਮੰਦਰ ਦੇ ਅੰਦਰ ਵੀ ਕਰੇ ਆ ਆਪਾਂ, ਅਤੇ ਉਹ ਤੁਸੀਂ ਪਲੇਲਿਸਟ 'ਚ ਚੈੱਕ ਕਰਕੇ ਦਰਸ਼ਨ ਕਰ ਸਕਦੇ ਹੋ ਜੀ। ਗੇਟ ਆ ਜੀ ਐਂਟਰੈਂਸ ਇੱਥੋਂ ਕਹਿੰਦੇ ਹਨ ਕਿ ਹਿੰਦੂ ਧਰਮ ਦੇ ਜਿਹੜੇ ਚਾਰ ਧਾਮਾਂ ਦੀ ਯਾਤਰਾ ਕਰਦਾ ਹੈ ਤਾਂ ਇੱਥੇ ਜ਼ਰੂਰ ਨਮਸਕਾਰ ਹੁੰਦੀ ਹੈ, ਤਾਂ ਉਹਦੀ ਯਾਤਰਾ ਜਿਹੜੀ ਪ੍ਰਵਾਨ ਚੜ੍ਹਦੀ ਹੈ। ਬਿਲਕੁਲ ਹੁਣ ਆਪਾਂ ਨਾਲ ਨਾਲ ਅਲਕਨੰਦਾ ਦੇ ਚੱਲਦੇ ਹਾਂ, ਬਿਲਕੁਲ ਨਾਲ ਹੀ ਆ ਗਈ ਹੈ ਅਤੇ ਇਸ ਤੋਂ ਬਾਅਦ ਫਿਰ ਘੁਮਾਓਦਾਰ ਮੋੜ ਮੋੜਦੇ ਹੋਏ ਪਹਾੜੀ ਦੇ ਉੱਪਰ ਚੜ੍ਹਨਾ ਸ਼ੁਰੂ ਹੋ ਜਾਣੀ ਹੈ ਗੱਡੀ। ਲਓ ਜੀ ਹੁਣ ਹਾਈਟ ਕਨੀ ਵਧਣਾ ਸ਼ੁਰੂ ਹੋ ਗਈ। ਦੇਖੋ ਨਜ਼ਾਰਾ ਕਿੰਨੀ ਭਰੀ ਚੱਲ ਰਹੀ ਹੈ ਹੁਣ ਅਲਕਨੰਦਾ, ਬਾਰਿਸ਼ ਦਾ ਪਾਣੀ ਹੈ ਇੱਥੋਂ ਸਾਰਾ ਅਤੇ ਵਿਊ ਦੇਖੋ ਨਾਲ ਪਹਾੜਾਂ ਦਾ ਕਿੰਨਾ ਸੋਹਣਾ ਆ ਰਿਹਾ। ਸਾਹਮਣੇ ਜਿਹੜੀ ਰੋਡ ਹੈ ਇਹ ਦੋ ਰੋਡਾਂ ਜਾਂਦੀਆਂ ਨੇ, ਕੇਦਾਰਨਾਥ ਨੂੰ ਜਾਂਦੀ ਹੈ ਰੋਡ, ਇੱਥੋਂ ਜੀ ਕੇਦਾਰਨਾਥ ਨੂੰ ਰਾਹ ਚਲੇ ਜਾਂਦਾ। ਉਹ ਸਾਹਮਣੇ ਗੱਡੀ ਦੇਖੋ ਕ੍ਰੋਸ ਕਰ ਰਹੀ ਹੈ। ਲਓ ਜੀ ਰੁਦਰਪੁਰਾਨ ਪਹੁੰਚ ਗਏ ਆਪਾਂ, ਤਕਰੀਬਨ ਸਮਾਂ ਹੋ ਚੱਲਿਆ ਜੀ 4 ਵਜੇ ਅਤੇ 11 ਵਜੇ ਚੱਲੇ ਹੋਏ ਸੀਗੇ ਸ਼੍ਰੀਨਗਰ ਤੋਂ, ਸੋਰੀ ਰਿਸ਼ੀਕੇਸ਼ ਤੋਂ, ਅਤੇ ਹੁਣ ਵੱਜ ਗਏ ਨੇ 4, ਰੁਦਰਪ੍ਰਾਗ ਪਹੁੰਚੇ ਹਾਂ। ਤਕਰੀਬਨ 100 ਕਿਲੋਮੀਟਰ ਇੱਥੋਂ ਹੋਰ ਰਹਿ ਗਿਆ ਆਪਣਾ ਰਸਤਾ। ਇਹ ਬਾਜ਼ਾਰ ਹੈ ਜੀ ਇੱਥੋਂ ਦਾ ਰੁਦਰਪ੍ਰਾਗ ਦਾ। ਆਪਾਂ ਪਹੁੰਚ ਗਏ ਹਾਂ ਜੀ ਨਗਰਾਸੂ ਅਤੇ ਗੁਰਦੁਆਰਾ ਦਮਦਮਾ ਸਾਹਿਬ, ਇੱਥੇ ਜਿਹੜਾ ਸਥਾਪਤ ਹੈ ਜੀ ਅਤੇ ਯਾਤਰੂਆਂ ਲਈ ਲੰਗਰ ਆ, ਹੋਰ ਚਾਹ ਦੀ ਸੇਵਾ ਇੱਥੇ ਸੈਂਟਰ ਹੈ ਜੋ ਆਪਾਂ ਨੂੰ ਪੈਂਦਾ। ਬਸ ਇੱਥੋਂ 1.5-2 ਘੰਟੇ ਦੀ ਰਾਈਡ ਆਪਣੀ ਹੋਰ ਨਹੀਂ। ਅੱਜ ਚਾਓ ਚਾਓ ਖੜ੍ਹਾ ਕੇ ਦੇਖੋ। ਲਓ ਜੀ ਆਪਾਂ ਸਵੇਰ ਦੇ ਚੱਲੇ ਹੋਏ 11 ਵਜੇ ਦੇ, ਤਕਰੀਬਨ 3:30 ਦਾ ਟਾਈਮ ਹੋ ਗਿਆ, ਨਗਰਾਸੂ ਪਹੁੰਚ ਗਏ ਹਾਂ ਗੁਰਦੁਆਰਾ ਦਮਦਮਾ ਸਾਹਿਬ। ਇੱਥੋਂ ਸੰਗਤਾਂ ਨਾਲ ਆਪਾਂ ਜਿਹੜਾ ਲੰਗਰ ਮਾੜਾ ਮੋਟਾ ਕਿਸੇ ਨੇ ਛਕਣਾ, ਚਾਹ ਪਾਣੀ ਪੀਣਾ ਹੈ ਉਹ ਛਕ ਲੈਣਗੇ, ਬਾਕੀ ਫਰੈਸ਼ ਵੀ ਹੋਣਾ ਹੈ, ਕਈਆਂ ਨੇ ਫਰੈਸ਼ ਹੋਣ ਲੈਣਗੇ। ਅਤੇ ਇੱਧਰ ਗੱਡੀ ਖੜ੍ਹ ਗਈ ਜੀ, ਆਪਣੀਆਂ ਸੰਗਤਾਂ ਖੜ੍ਹੀਆਂ ਨੇ ਅਤੇ ਇਹ ਹੈ ਜੀ ਗੁਰਦੁਆਰਾ ਦਮਦਮਾ ਸਾਹਿਬ ਗੋਬਿੰਦ ਨਗਰ ਨਰਾਸੂ, ਜਿੱਥੇ ਤੁਸੀਂ ਆਹ ਲੰਗਰ ਹਾਲ ਦੇਖਦੇ ਹੋ। ਅੱਜ ਤੋਂ 15-20 ਸਾਲ ਪਹਿਲਾਂ ਇੱਥੇ ਟੈਂਟ ਲੱਗਿਆ ਹੁੰਦਾ ਸੀਗਾ ਅਤੇ
ਟਾਈਮ ਹੈ ਵੀ ਇੱਥੇ ਹੁੰਦਾ ਸੀ ਜਿਵੇਂ ਮਾੜੇ ਮੋਟੇ 10-20 ਮੈਂਬਰ ਥੋੜ੍ਹੇ ਮੈਂਬਰ ਜਦੋਂ ਪੈਣਾ ਹੁੰਦਾ ਮੈਂ ਖੁਦ ਇੱਥੇ ਪਿਆ ਅਤੇ ਰਾਤ ਨੂੰ ਬਾਈਕ 'ਤੇ ਆਏ ਸੀਗੇ ਡੇਰਾ ਪੈ ਗਿਆ ਅਤੇ ਇੱਥੇ ਰਿਹਾਇਸ਼ ਕੀਤੀ ਲੰਗਰ ਪਾਣੀ ਛਕਣ ਤੋਂ ਬਾਅਦ ਸਾਰੀਆਂ ਸੰਗਤਾਂ ਫਿਰ 11 ਵਜੇ ਸੌਂ ਜਾਂਦੀਆਂ ਸੀਗੀਆਂ ਮੀਂਹ ਪੈ ਜਾਂਦਾ ਸੀ ਅਤੇ ਕੰਬਲ ਵੀ ਭੇਜੇ ਜਾਂਦੇ ਸੀ ਅਤੇ ਅੱਜ ਦੇਖੋ ਗੁਰੂ ਮਹਾਰਾਜ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਕਿੰਨੀਆਂ ਮੰਜ਼ਿਲਾਂ ਇੱਥੇ ਕਮਰੇ ਤਿਆਰ ਨੇ ਸੰਗਤਾਂ ਵਾਸਤੇ ਇੱਧਰ ਸ਼ੋਪ ਲੱਗੀ ਹੋਈ ਦੁਕਾਨ ਹੈ ਛੋਟੀ ਜਿਹੀ ਜਿਹੜੀ ਜ਼ਰੂਰਤ ਦਾ ਸਮਾਨ ਮਿਲ ਜਾਂਦਾ ਅਤੇ ਸਾਹਮਣੇ ਦਰਬਾਰ ਸਾਹਿਬ ਜੀ ਅਤੇ ਹਰਿਮੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ਮਾਨ ਹੋਏ ਹੋਏ ਨੇ ਅਤੇ ਇੱਧਰ ਹੈ ਜੀ ਆਪਣਾ ਲੰਗਰ ਇੱਧਰ ਹੈ ਜੀ ਰਿਵਰ ਆ ਰਹੀ ਹੈ ਅਲਕਨੰਦਾ ਅਤੇ ਗੁਰਦੁਆਰੇ ਦੇ ਬਿਲਕੁਲ ਕਿਨਾਰੇ 'ਤੇ ਹਾਂ ਅਤੇ ਅਵਨੀਤ ਇੱਧਰ ਆਪਣੀ ਫੋਟੋਗ੍ਰਾਫੀ ਕਰਦਾ ਹੋਇਆ ਰੁੱਝਿਆ ਹੋਇਆ ਚਲੋ ਲੰਗਰ ਛਕਦੇ ਹਾਂ ਥੋੜ੍ਹਾ ਥੋੜ੍ਹਾ ਅਤੇ ਚੱਲਦੇ ਹਾਂ ਤਕਰੀਬਨ ਸ਼ਾਮ ਦੇ ਹੁਣ 5 ਵੱਜ ਗਏ ਨਗਰਾਸੂ ਗੁਰਦੁਆਰਾ ਦਮਦਮਾ ਸਾਹਿਬ ਤੋਂ ਚਾਹ ਪਾਣੀ ਛੱਕ ਕੇ ਸੰਗਤਾਂ ਚੱਲ ਪਈਆਂ ਅਤੇ ਪਤਾ ਨਹੀਂ ਅੱਗੇ ਐਂਟਰੀ ਹੋਣ ਵੀ ਦੇਣਗੇ ਕਿ ਨਹੀਂ ਵੈਸੇ ਸੰਗਤਾਂ ਜਾ ਰਹੀਆਂ ਨੇ ਗੱਡੀਆਂ ਜਾ ਰਹੀਆਂ ਨੇ ਚਲੋ ਪਹੁੰਚ ਜਾ ਕੇ ਤਕਰੀਬਨ 2 ਘੰਟੇ ਹੋਰ ਰਸਤਾ ਆਪਣਾ ਹੈਗਾ ਜੀ ਡੰਗ ਸਾਹਿਬ ਕਿੰਨਾ ਰਾਹ ਰਹਿ ਗਿਆ ਆਪਣਾ 105 ਕਿਲੋਮੀਟਰ ਦੇ ਕਰੀਬ 105 ਕਿਲੋਮੀਟਰ ਲਓ ਜੀ ਡੰਗ ਸਾਹਿਬ ਨੇ ਅਪਡੇਟ ਦੇ ਦੀ ਥੋੜ੍ਹਾ ਜਿਹਾ ਰਸਤਾ ਹੈ ਇੱਧਰ ਦੇਖੋ ਪਾਣੀ ਕਿਵੇਂ ਆ ਰਿਹਾ ਹੈ ਗੱਡੀ ਇੱਥੇ ਕੱਢਦੀ ਤਕਰੀਬਨ ਕਹਿੰਦੇ ਵੀ ਜਾਮ ਹੈ 1-2 ਕਿਲੋਮੀਟਰ ਦਾ ਜਾਮ ਹੈ ਇੱਕ ਸਾਈਡ ਛੱਡੀ ਆ ਹੁਣ ਪਹਿਲਾਂ ਇਹ ਸਾਈਡ ਆਊਗੀ ਕਾਰਵਾਈ ਨਿਕਲੂਗੀ ਫਿਰ ਆਪਾਂ ਤੁਰਾਂਗੇ ਦੇਖੋ ਦੂਰ ਤੱਕ ਦੇਖਣ ਲੱਗਿਆ ਜਾਮ ਬਹੁਤ ਬੱਸਾਂ ਖੜੀਆਂ ਲਓ ਜੀ ਸੰਗਤੇ ਸਵੇਰ ਦੇ 11 ਵਜੇ 'ਤੇ ਚੱਲੇ ਹੋਏ ਰਾਤ ਨੂੰ ਪਹੁੰਚੇ ਹਾਂ ਅਸੀਂ 12:30 'ਤੇ ਕਿਉਂਕਿ ਪਿੱਛੇ ਜਾਮ 2 ਘੰਟੇ ਲੱਗਿਆ ਰਿਹਾ ਸਾਨੂੰ ਗੱਡੀਆਂ ਖੜੀਆਂ ਰਹੀਆਂ ਫਿਰ ਹੋਰ 15 ਕਿਲੋਮੀਟਰ ਦਾ ਰਸਤਾ ਤੈਅ ਕਰਦੇ ਹੋਏ ਸਾਨੂੰ ਆਉਣਾ ਪਿਆ ਅਤੇ ਇੱਥੋਂ ਕੰਬਲ ਸਟੋਰ ਜੀ ਆਹ ਸਾਡਾ ਕਮਰਾ ਮਿਲ ਗਿਆ ਸਾਨੂੰ ਬੈੱਡਸ਼ੀਟਾਂ ਕੰਬਲ ਵਧੀਆ ਲੱਗੇ ਹੋਏ ਨੇ ਥੱਲੇ ਹੀ ਹੈ ਅਤੇ ਉੱਧਰ ਬੀਬੀ ਜੀ ਬੈਠੇ ਨੇ ਬਾਕੀ ਦੀ ਸੰਗਤ ਪ੍ਰਸ਼ਾਦਾ ਪਾਣੀ ਛਕਣ ਗਈ ਹੋਈ ਹੈ ਅਤੇ ਅੱਜ ਦਾ ਜਿਹੜਾ ਬਲੌਗ ਸੀ ਆਪਣਾ ਅੱਜ ਦੀ ਵੀਡੀਓ ਰਿਸ਼ੀਕੇਸ਼ ਤੋਂ ਸਵੇਰੇ 11 ਵਜੇ ਚੱਲੇ ਸੀਗੇ ਅਤੇ ਰਸਤੇ ਦੇ ਵਿੱਚ ਤੁਹਾਨੂੰ ਪਤਾ ਵੀ ਕਈ ਘੰਟੇ ਜਾਮ ਰਿਹਾ ਅਤੇ ਅਸੀਂ ਪਹੁੰਚੇ ਜੀ ਰਾਤ ਦੇ 12:30 ਇੱਥੇ ਕਮਰਾ ਲਿਆ ਸੋ ਦੱਸੇ ਬਲੌਗ ਲੱਗੇ ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅਤੇ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਸੋ ਰੱਬ ਰਾਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ